ਕਿੰਨਾ ਹਨੇਰਾ ਹੋ ਗਿਆ ਵਾ ਮੈਨੂੰ ਨਾ ਇਹ ਘਰ ਦੇ ਜੀਆਂ ਦੇ ਇਰਾਦੇ ਕੋਈ ਠੀਕ ਨਹੀਂ ਲੱਗਦੇ ਹੈਗੇ ਇੰਨੇ ਹਨੇਰੇ 'ਚ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਮੈਂ ਜਾਵਾਂ ਕਿੱਥੇ ਜੇ ਇੱਥੇ ਰਹੀ ਨਾ ਇਹਨਾਂ ਨੇ ਨਾ ਮੈਨੂੰ ਜੀਣ ਦੇਣਾ ਵਾ ਅਤੇ ਨਾ ਮੇਰੇ ਮੁੰਡੇ ਨੂੰ ਹੀ ਜੀਣ ਦੇਣਾ ਵਾ ਇਹ ਤੋਂ ਚੰਗਾ ਵਾ ਮੈਂ ਚਲੀ ਜਾਂਦੀ ਹਾਂ ਜੇ ਦਿਨੇ ਵੀ ਜਾਵਾਂਗੀ ਤਾਂ ਵੀ ਇਹਨਾਂ ਮੈਨੂੰ ਜਾਣ ਨਹੀਂ ਦੇਣਾ ਇੱਦਾਂ ਕਰਨੀ ਆ ਹੁਣੇ ਚਲ ਜਾਂਦੀ ਹਾਂ ਮੈਨੂੰ ਲੱਗਦਾ ਸਾਰੇ ਸੁੱਤੇ ਹੀ ਆ ਅਤੇ ਜੇ ਮੈਂ ਇਹ ਘਰ ਦੇ ਵਿੱਚ ਥੋੜ੍ਹਾ ਚਿਰ ਵੀ ਹੋਰ ਰਹਿ ਗਈ ਨਾ ਇਹਨਾਂ ਮੇਰੀ ਉਹ ਹਾਲਤ ਉਹ ਕਰ ਦੇਣੀ ਆ ਜਿਹੜੀ ਕਿਸੇ ਨਾਲ ਕੀਤੀ ਨਾ ਹੋਵੇ ਰੱਬਾ ਮੈਂ ਇੱਕ ਕਦਮ ਪੁੱਟਣ 'ਤੇ ਲੱਗੀ ਹਾਂ ਕਿ ਆਪੇ ਸਾਰਾ ਕੁਝ ਸਾਂਭ ਲਈ ਜੋਤ ਰਮਨ ਉੱਠ ਉਹ ਜੋਤ ਲੈ ਚਲ ਗਈ ਮੁੰਡੇ ਨੂੰ ਬਾਹਰ ਹਾਏ ਭੈਣ ਜੀ ਉਹ ਕਿੱਥੇ ਲੈ ਕੇ ਚਲ ਗਈ ਆਹਲੇ ਮੁੰਡੇ ਉਹ ਛੋਟੇ ਠਾਲ ਜਾ ਕੇ ਦਲਜੀਤ ਨੂੰ ਠਾਲ ਦਲਜੀਤ ਨੂੰ ਆਜ ਮਾਰਾ ਮੰਮੀ ਜੀ ਕੇ ਬਸ ਚੱਲੀ ਤੂੰ ਫੜ ਤੇ ਲੈਂਦੀ ਉਹਨੂੰ ਵੀ ਫੜਨਾ ਕਿੱਥੇ ਹੀ ਅਜੇ ਹੁਣੇ ਤਾਂ ਗਈ ਆ ਮੈਂ ਸੁੱਤੀ ਹਾਂ ਚਲੋ ਆਓ ਛੇਤੀ ਲੈ ਕੇ ਜੀ ਉਹਨੂੰ ਵੇ ਦਲਜੀਤ ਝੋਨੇ ਤੇ ਡਿੱਗੇ ਆ ਜੇ ਕਿਤੇ ਝੋਨੇ ਚ ਬੈਠੀ ਹੁੰਦੀ ਪਤਾ ਲੱਗ ਜਾਣਾ ਸੀ ਇੱਥੇ ਕਿਤੇ ਹੁਣੀ ਆ ਆ ਮੋਟਰ ਦੇ ਆਲੇ ਦੁਆਲੇ ਵੇਖ ਚਲੋ ਕਿਉਂ ਨਹੀਂ ਕਿਤੇ ਮੈਂ ਮੁੰਡੇ ਦੀ ਆਵਾਜ਼ ਸੁਣੋ ਮੁੰਡੇ ਦੀ ਆਵਾਜ਼ ਸੁਣਨੀ ਫਿਰ ਪਤਾ ਲੱਗਣਾ ਵਾ ਚੱਲ ਤੂੰ ਉਧਰੋਂ ਦੀ ਆ ਤੇ ਮੈਂ ਇਧਰੋਂ ਦੀ ਜਾਂਦੀ ਆ ਤੈਨੂੰ ਕੀ ਪਤਾ ਹੈ ਇਹਨਾਂ ਨੇ ਸਾਡੇ ਮਗਰ ਹੀ ਆ ਜਾਣਾ ਉੱਥੋਂ ਖੇੜਾ ਛਡਾ ਕੇ ਆਈ ਹਾਂ ਮੇਰੇ ਮਗਰ ਹੀ ਆ ਗਏ ਰੱਬਾ ਛੇਤੀ ਛੇਤੀ ਚੱਲ ਜਾਣ ਨਹੀਂ ਤੇਰਾ ਕੀ ਇਰਾਦਾ ਸੀ ਮੁੰਡਾ ਇੱਦਾਂ ਲੈ ਕੇ ਮੈਂ ਆ ਜੂੰਗੀ ਫੜਾ ਇੱਧਰ ਮੁੰਡਾ ਮੈਨੂੰ ਫੜਾ ਇੱਧਰ ਜੀ ਇੱਦਾਂ ਨਾ ਮੁੰਡਾ ਫੜਾ ਕੇ ਮੈਨੂੰ ਮੰਮੀ ਤੁਸੀਂ ਕੀ ਕਰਨ ਦੇ ਮੈਂ ਜੀ ਫੜੋ ਤੂੰ ਚਾਹੁੰਦੀ ਕੀ ਆ ਦੱਸ ਮੈਨੂੰ ਮੰਮੀ ਮੇਰੇ ਮੁੰਡੇ ਨੇ ਰਾਤ ਲੈ ਕੇ ਤੇ ਆਈ ਅੰਨੋ ਦੱਸ ਮੈਨੂੰ ਮੁੰਡੇ ਨਾਲ ਨਾ ਇੰਦਾਂ ਕਰੋ ਮੰਮੀ ਜੀ ਪਰ ਤੂੰ ਚਲਾਕੀ ਸਾਡੇ ਨਾਲ ਕਿਉਂ ਕੀਤੀ ਸੀ ਕਿਉਂ ਮੇਰਾ ਵੀ ਤੇ ਮੁੰਡਾ ਸੁਪੇੜੀ ਮਾਰੀ ਤੇਰਾ ਮੂੰਹ ਤੇ ਵੱਟ ਕੇ ਮੈਂ ਜੀ ਤੇ ਮੇਰੀ ਗੱਲ ਸੁਣ ਲਾ ਮੁੰਡਾ ਨਹੀਂ ਤੈਨੂੰ ਮਿਲਣਾ ਤੇ ਚੱਟੂ ਯਾਰ ਦਰਜੀ ਤੇ ਮੁੰਡਾ ਨਹੀਂ ਮੁੰਡਾ ਨਹੀਂ ਤੇਰਾ ਮੰਮੀ ਜੀ ਚੱਲ ਬੱਲੇ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਕੀ ਹਾਲ ਸਲਾਮ ਠੀਕ ਠਾਕ ਜੀ ਠੀਕ ਹੈ ਠੀਕ ਹੈ ਮੈਂ ਤਾਂ ਨਾ ਰਿਸ਼ਤੇ ਦੀ ਕੋਈ ਗੱਲ ਕਰਨ ਆਇਆ ਚਾ ਚਲਾ ਕਮਰੇ ਤੇ ਆ ਜਾਓ ਅੰਦਰ ਆ ਜਾਓ ਚਲ ਅੰਦਰ ਬੈਠ ਕੇ ਕਰਦੇ ਹਾਂ ਹੋਰ ਲਵਲੀ ਕੀ ਹਾਲ ਚਾਲ ਬਸ ਠੀਕ ਠਾਕ ਹੈ ਵੀਰ ਜੀ ਆਪਣੀ ਸੁਣਾਓ ਤੁਸੀਂ ਘਰ ਕਿਦਾਂ ਸਭ ਠੀਕ ਹੈ ਹਾਂਜੀ ਠੀਕ ਠਾਕ ਵਧੀਆ ਮੈਂ ਤਾਂ ਆਇਆ ਤੇਰੇ ਕੋਲ ਵੀ ਮੈਨੂੰ ਕਿਹਾ ਹੈ ਨਾ ਵੀ ਜੋਤ ਦੇ ਰਿਸ਼ਤੇ ਵੱਲੋਂ ਪਤਾ ਕਰਿਓ ਹਾਂਜੀ ਮੁੰਡੇ ਦਾ ਆਹੋ ਉਹਦੋਂ ਇਹ ਗੱਲ ਉਹ ਮੁੰਡਾ ਫੌਜੀ ਆ ਅੱਛਾ ਅੱਛਾ ਮੈਂ ਕੀਤਾ ਪਤਾ ਠੀਕ ਤੇ 4 ਕਿੱਲੇ ਜ਼ਮੀਨ ਆ ਪਿਛਲੇ ਹਿਸਾਬ ਦੇ ਨਾਲ ਉਹਨਾਂ ਦਾ ਬੜਾ ਵਧੀਆ ਘਰ ਅਜੇ ਬਣਿਆ ਅੱਛਾ ਅੱਛਾ ਤੇ ਜੇ ਲਾਈਏ ਹਿਸਾਬ ਜਿਹੜੇ ਅੱਜ ਕੱਲ ਦੇ ਸਮੇਂ ਆ ਜਿਹੜੇ ਅੱਜ ਕੱਲ ਦੇ ਹਾਲਾਤ ਨੇ ਜਿੰਨਾ ਨਸ਼ਾ
ਤੇ ਉਹ ਚੀਜ਼ਾਂ ਨੂੰ ਜੇ ਲਾਈਏ ਮੁੰਡਾ ਮੁਲਾਜ਼ਮ ਅੱਜ ਕੱਲ੍ਹ ਲੱਭਦਾ ਨਹੀਂ। ਉਹ ਆਹੋ ਇਹ ਤਾਂ ਹੈ ਹੀ ਆ ਭਾਜੀ, ਜਦੋਂ ਮੁੰਡਾ ਮੁਲਾਜ਼ਮ ਹੋ ਗਿਆ ਤੇ ਕੋਠੀਆਂ ਵੀ ਪੈ ਹੀ ਜਾਂਦੀਆਂ, ਸਮੇਂ ਦੇ ਨਾਲ ਸਾਰਾ ਕੁਛ ਹੀ ਹੋ ਜਾਂਦਾ ਹੁੰਦਾ। ਚਲੋ ਕੋਈ ਗੱਲ ਨਹੀਂ, ਕੋਠੀ ਵੀ ਪਾ ਹੀ ਲੈਣਗੇ। ਉਹ ਤਾਂ ਵੇਖਿਆ ਤੁਸੀਂ ਮੁੰਡਾ? ਮੁੰਡਾ ਸੋਹਣਾ ਸੁਨੱਖਾ, ਫੋਟੋ ਤੋਂ ਮੈਂ ਵੇਖੀ ਸੋਹਣਾ ਸੁਨੱਖਾ। ਅੱਛਾ ਅੱਛਾ। ਤੇ ਬਾਕੀ ਤੁਸੀਂ ਪਹਿਲਾਂ ਸਲਾਹ ਕਰੋ, ਫਿਰ ਮੈਂ ਗੱਲ ਤੋੜ ਦਿੰਦਾ। ਤੇ ਉਧਰੋਂ ਮੈਂ ਗੱਲ ਤੋਰੀ, ਉਹਦੇ ਪਿਓ ਨਾਲ ਮੈਂ ਕੀਤੀ ਆ ਮੁੰਡੇ ਦੇ ਨਾਲ। ਅੱਛਾ। ਕਹਿੰਦਾ ਤੁਸੀਂ ਪੁੱਛ ਕੇ ਵੇਖ ਲਓ। ਠੀਕ ਆ। ਤੇ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਹੁਣ, ਤੁਸੀਂ ਦੱਸੋ ਵੀ ਮੁੰਡਾ ਵੇਖਣ ਜਾਣਾ, ਜੇ ਤੁਹਾਡਾ ਮਨ ਬਣਦਾ ਸਲਾਹ ਕਰਕੇ ਦੱਸੋ ਤੇ ਫਿਰ ਮੁੰਡਾ ਤੁਹਾਨੂੰ ਮੈਂ ਵਿਖਾ ਲਾਂ ਤੇ ਫਿਰ ਰਿਸ਼ਤਾ ਕਰੀਏ। ਉਹ ਵੀਰ ਜੀ ਘਰ ਕੀ ਜਾਣਾ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਠੀਕ ਹੈ। ਤੇ ਇਹ ਆ ਵੀ ਸਲਾਹ ਤੇ ਸਾਡੀ ਹੋਈ ਆ। ਠੀਕ ਹੈ। ਤੇ ਜਾਂ ਗੁਰਦੁਆਰਾ ਸਾਹਿਬ ਤੇ ਜਾਂ ਹੋਟਲ ਹਾਟਲ ਵੇਖ ਲਿਓ ਕੋਈ ਵਧੀਆ, ਨਹੀਂ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਬਹਾਨੇ ਉੱਥੇ ਕੋਈ ਆਹੋ ਉੱਥੇ ਝਾਤੀ ਮਾਰ ਲਾਂਗੇ। ਬਿਲਕੁਲ। ਏਦਾਂ ਇਹ ਆ ਵੀ ਘਰ ਗਿਆ ਨਾ। ਨਹੀਂ ਨਹੀਂ ਨਹੀਂ, ਘਰ ਗਿਆ ਬੰਦੇ ਉੱਠਿਆ ਨਹੀਂ ਜਾਂਦਾ। ਹਾਂਜੀ। ਗੁਰਦੁਆਰਾ ਸਾਹਿਬ ਤੇ ਚਲੋ ਸਾਰੀ ਸੰਗਤ ਆਉਂਦੀ ਉਹਦੇ ਨਾਲ, ਫਿਰ ਕਿਸੇ ਨੂੰ ਪਤਾ ਨਹੀਂ ਲੱਗਦਾ, ਪੜਦਾ ਰਹਿ ਜਾਂਦਾ ਹਰ ਬੰਦੇ ਦਾ ਆਪਣਾ। ਇਹ ਆ ਵੀ ਦੋਵਾਂ ਪਰਿਵਾਰਾਂ 'ਚ ਹੀ ਗੱਲ ਰਹੇ। ਬਿਲਕੁਲ ਬਿਲਕੁਲ। ਅਜੇ ਬਾਹਰ ਨਾ ਨਿਕਲੇ। ਨਹੀਂ ਕਿਤੇ ਨਹੀਂ ਆਪਾਂ ਗੱਲ ਕਰਦੇ ਤੇ ਤੁਸੀਂ, ਮੈਂ ਫਿਰ ਉਹਨਾਂ ਨੂੰ ਜੈਸ ਕਰਦਾ ਵੀ ਹੁਣ ਵੇਖਾ ਵਿਖਾਲੀ ਰੱਖੀਏ ਪ੍ਰੋਗਰਾਮ। ਕੋਈ ਗੱਲ ਨਹੀਂ, ਤੁਸੀਂ ਕਰ ਦਿਓ, ਤੁਹਾਡੇ ਤਾਂ ਤਬਾਰ ਹੀ ਆ ਸਾਨੂੰ। ਚਲੋ ਜੋ ਤੁਸੀਂ ਕਰਾਓਗੇ ਠੀਕ ਹੈ। ਜੋ ਮੈਂ ਦੱਸਿਆ ਕੋਈ ਸਹੀ ਆ, ਬਾਕੀ ਜ਼ਮੀਨ ਦੀ ਗੱਲ ਆ, 4 ਕਿੱਲੇ ਮੈਂ ਕਲੀਅਰ ਪਤਾ ਕਰ ਲਿਆ ਵੀ 4 ਕਿੱਲੇ ਜ਼ਮੀਨ ਹੈਗੀ ਆ। ਠੀਕ ਆ। ਤੇ ਰਹੀ ਗੱਲ ਘਰ ਦੀ, ਹਾਂਜੀ, ਤੇ ਉਹ ਟੈਨਸ਼ਨ ਨਾ ਲਈ ਤੂੰ, ਜਦੋਂ ਬੰਦਾ ਮੁੰਡਾ ਮੁਲਾਜ਼ਮ ਹੋ ਗਿਆ ਤੇ ਆਪੇ ਪਾ ਲੈਣਗੇ, ਸਾਲ ਨਹੀਂ ਦੋਵਾਂ ਨੂੰ ਘਰ ਬਣ ਹੀ ਜਾਣਾ। ਹਾਂਜੀ ਹਾਂਜੀ। ਤੇ ਮੇਰੇ ਹਿਸਾਬ ਨਾਲ ਰਿਸ਼ਤਾ ਤੁਸੀਂ ਛੱਡਿਓ ਨਾ। ਕੋਈ ਗੱਲ ਨਹੀਂ, ਮੈਂ ਜੋ ਨਾਲ ਸਲਾਹ ਕਰ ਲੈਣਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਹਾਂ ਕਰ ਦਿਓ ਉਹਨਾਂ ਨੂੰ, ਕਰ ਲਓ ਸਲਾਹ, ਯੋਜਨਾ ਸਲਾਹ ਸਲਾਹ ਵਾ। ਪਰ ਫਿਰ ਵੀ ਚਲੋ ਕੁਛ ਨਹੀਂ, ਜਿਹੜੇ ਹਾਲਾਤ ਨੇ ਅੱਜ ਕੱਲ ਮੁੰਡਾ ਮੁਲਾਜ਼ਮ ਆ, ਨਸ਼ਾ ਉਹ ਨਹੀਂ ਕਰਦਾ, 4 ਕਿੱਲੇ ਜ਼ਮੀਨ ਆ, ਘਰਾਂ ਦੀ ਕਿਹੜੀ ਗੱਲ ਕਰਦੇ ਸਮੇਂ ਨਾਲ ਬਣੀ ਜਾਂਦੇ ਨੇ ਵੀਰ ਜੀ। ਇਹੋ ਹੀ ਆ ਵੀ ਨਸ਼ੇ ਤੋਂ ਬਚਿਆ। ਬਿਲਕੁਲ, ਸਾਰਾ ਕੁਝ ਠੀਕ ਹੈ। ਹਾਂਜੀ ਹਾਂਜੀ, ਸਭ ਕੁਝ ਵਧੀਆ। ਤੁਸੀਂ ਕਰੋ ਤਿਆਰੀ ਤੇ ਮੈਨੂੰ ਦੱਸੋ। ਤੇ ਚਾਹ ਤੇ ਪੀ ਲਓ ਕੋਈ। ਨਹੀਂ ਬਸ, ਮੈਨੂੰ ਥੋੜੀ ਛੇਤੀ, ਮੈਂ ਜਾਣਾ। ਹਾਂਜੀ। ਤੇ ਤੁਸੀਂ ਮੈਨੂੰ ਫੋਨ ਕਰਕੇ ਦੱਸੋ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਤੇ ਦੱਸ ਦਿੰਦਾ ਕਰਕੇ, ਤੁਸੀਂ ਫਿਰ ਹਾਂ ਕਰ ਦਿਓ। ਠੀਕ ਹੈ। ਓਕੇ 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 ਓਕੇ। ਬਲਜੀਤ ਵੀਰ ਦੀ ਨਾ ਗੱਲ ਬਿਲਕੁਲ ਸਹੀ ਕਰਨਾ, ਨਾਲੇ ਮੁੰਡਾ ਮਲਾ ਬਾਬਾ ਜੀ ਨੇ ਗੱਲ ਕਰੀ ਲਈ, ਖਾਂਦਾ ਪੀਂਦਾ ਵੀ ਕੋਈ ਨਹੀਂ, ਜੋਤ ਨੂੰ ਤਾਂ ਪੁੱਛਿਆ ਹੀ ਨਹੀਂ, ਘਰ ਬਾਹਰ ਤੇ ਆਪੇ ਬੰਦਾ ਰਹਿ। ਕੋਈ ਗੱਲ ਨਹੀਂ, ਮੁੱਕ ਦੀ ਗੱਲ ਇਹ ਹੈ ਪਰਿਵਾਰ ਚੰਗਾ ਹੋਣਾ ਚਾਹੀਦਾ, ਉਹਦੀ ਵੀ ਸਹਿਮਤੀ ਚਾਹੀਦੀ। ਜੋਬਨ, ਮੈਨੂੰ ਤਾਂ ਜਦੋਂ ਪਤਾ ਲੱਗਾ ਨਾ ਕਿ ਤੂੰ ਛੁੱਟੀ ਆਇਆ ਆ, ਮੈਂ ਤਾਂ ਉਸੇ ਵੇਲੇ ਬੱਸੇ ਬੈਠੀ ਤੇ ਇੱਧਰ ਨੂੰ ਆ ਗਈ। ਚਲੋ ਚੰਗਾ ਕੀਤਾ ਹੈਗਾ, ਮੈਂ ਅੱਗੇ ਮੰਮੀ ਨੂੰ ਕਹਿਣ ਰਿਹਾ ਸੀ, ਹਾਂ ਦੁਪਹਿਰੀ ਮੈਂ ਕਹਿਣ ਰਿਹਾ ਸੀ, ਮੈਂ ਕਿਹਾ ਮਾਸੀ ਨੂੰ ਸੱਦ ਲਓ। ਅੱਛਾ। ਤੇ ਤੁਸੀਂ ਆ ਹੀ ਗਏ ਉਦੋਂ ਨੂੰ? ਮਾਸਟਰ ਜੀ ਤੇਰੇ ਕਹਿੰਦੇ ਸੀ ਇਕੱਠੇ ਜਾਵਾਂਗੇ। ਠੀਕ ਆ। ਮੈਂ ਕਿਹਾ ਵੀ ਤੁਹਾਡਾ ਤਾਂ ਟਾਈਮ ਨਹੀਂ ਗਾ ਲੱਗਣ ਡਿਆ, ਤੇ ਮੈਨੂੰ ਤੁਸੀਂ ਹੋ ਆਉਣ ਦਿਓ। ਨਹੀਂ ਆ, ਚੰਗਾ ਕੀਤਾ ਹੈਗਾ, ਤੁਸੀਂ ਰਹੋ ਹਾਂ ਅੱਜ, ਤੇ ਮਾਸਟਰ ਜੀ ਨੂੰ ਕਿਹਾ ਕੱਲ੍ਹ ਆ ਕੇ ਤੁਹਾਨੂੰ ਲੈ ਜਾਣਗੇ। ਚੱਲ ਕੋਈ ਗੱਲ ਨਹੀਂ, ਇੱਦਾਂ ਹੀ ਕਰ ਲਾਂਗੇ, ਫੋਨ ਕਰ ਦਾਂਗੇ ਫਿਰ ਮਾਸਟਰ ਜੀ ਨੂੰ। ਠੀਕ ਆ। ਤੇ ਗੱਲ ਸੁਣ ਮੇਰੀ ਪੁੱਤ, ਹੁਣ ਇਹ ਆ ਵੀ ਆਪਣੇ ਘਰ ਬਾਰੇ ਵੀ ਸੋਚ ਕੁਝ। ਘਰ ਵੱਲੋਂ ਹੁਣ ਸੋਚਨੇ ਆ, ਮੈਂ ਕਿਹਾ ਚੱਲ ਵੇਖ ਲੈਣੇ, ਇੱਕ ਬੰਦਾ ਆ ਰੱਖ ਲੂਗਾ ਜਾਂ ਤੇ ਵੱਡੇ ਨੂੰ ਪੁੱਛ ਲੈਣੇ ਆ। ਅੱਛਾ। ਜੇ ਆ ਰੱਖਣਾ ਹੋਊਗਾ ਤੇ ਆ ਰੱਖ ਲੂ, ਇੱਥੇ ਉਹ ਪਾਲੂ ਤੇ ਚੱਲ ਮੈਂ ਪੈਲੀਆਂ ਚੱਲ ਜੂੰਗਾ, ਤੇ ਜੇ ਉਹਨੂੰ ਠੀਕ ਲੱਗੂਗਾ ਤੇ ਉਹ ਪੈਲੀਆਂ ਚੱਲ ਜੂਗਾ ਤੇ ਮੈਂ ਇੱਥੇ ਪਾਲੂਗਾ। ਭੈਣ ਜੀ, ਘਰ ਬਾਰ ਵੀ ਬਣ ਜਾਣਾ ਵਾ, ਪਹਿਲਾਂ ਤਾਂ ਮੈਂ ਕਹਿਣ ਰਹੀ ਹਾਂ ਵੀ ਇਹਦਾ ਰਿਸ਼ਤਾ ਕਰੀਏ ਕਿਤੇ, ਵੱਡੇ ਦਾ ਤੁਸੀਂ ਵੇਖੋ ਕਿੱਡਾ ਵਧੀਆ ਰਿਸ਼ਤਾ ਕਰਵਾਇਆ ਵਾ, ਅਸੀਂ ਸੁਰਖਰੂ ਹੋ ਗਏ ਹਾਂ, ਕੁੜੀ ਵੀ ਬੜੀ ਚੰਗੀ ਆ, ਬੜਾ ਇਸ ਤੋਂ ਸਤਿਕਾਰ ਸਾਡਾ ਕਰਦੀ ਆ। ਰਮਨ, ਮੁਲਾਜ਼ਮਾਂ ਨੂੰ ਨਾ ਬਥੇਰੇ ਰਿਸ਼ਤੇ, ਗੱਲ ਸੁਣ ਮੇਰੀ, ਮੈਨੂੰ ਤਾਂ ਬੜਿਆਂ ਜਣਿਆਂ ਨੇ ਪੁੱਛ ਲਿਆ ਆ, ਤੇ ਮੈਂ ਵੀ ਬੜੇ ਚਾਅ ਨਾਲ ਕਹਿੰਦੀ ਹਾਂ ਵੀ ਮੇਰਾ ਭਣੇਵਾ ਆ, ਤੇ ਗੱਲ ਸੁਣ ਮੇਰੀ, ਕੋਈ ਗੱਲ ਨਹੀਂ, ਰਿਸ਼ਤਾ ਅਸੀਂ ਕਰਵਾ ਦਾਂਗੇ, ਘਰ ਕੁੱਲਾ ਨਾ ਬਾਅਦ 'ਚ ਬਣਦਾ ਰਹੂਗਾ, ਤੁਸੀਂ ਪਹਿਲਾਂ ਰਿਸ਼ਤਾ ਕਰੋ। ਕਿਉਂ ਮੁੰਡਿਆ, ਠੀਕ ਹੈ ਨਾ? ਵੇਖ ਲਓ ਮਾਸੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਮੈਂ ਮਾੜਾ ਜਿਹਾ ਵੀਰ ਹੁਣ ਵੱਲੋਂ ਹੋ ਕੇ ਆ ਗਿਆ। ਚੱਲ ਹੋਇਆ, ਕੋਈ ਗੱਲ ਨਹੀਂ। ਤੇ ਰਮਨ, ਤੂੰ ਸੁਣ ਮੇਰੀ ਗੱਲ, ਇੱਥੇ ਅੱਜ ਰੱਖ ਮੇਰੇ ਲਾਗੇ। ਆ ਗਈ ਭੈਣ ਜੀ। ਹਾਂਜੀ, ਦੱਸੋ। ਮੈਂ ਇਹ ਕਹਿੰਦੀ ਹਾਂ ਵੀ ਕੁੜੀ ਤਾਂ ਨਾ ਮੇਰੀ ਤੱਕ ਵਿੱਚ ਹੈਗੀ ਆ। ਠੀਕ ਆ। ਘਰ ਪਰਿਵਾਰ ਵੀ ਬੜਾ ਵਧੀਆ ਆ, ਤੇ ਉਹ ਨਾ ਰਿਸ਼ਤੇ ਦੀ ਗੱਲ ਉਹਨਾਂ ਚਲਾ ਹੀ ਲੈਂਦੇ ਆ। ਵੇਖੋ ਭੈਣ ਜੀ, ਸਾਨੂੰ ਕੁੜੀ ਚਾਹੀਦੀ ਆ ਜਿੱਦਾਂ ਦੀ ਪਹਿਲਾਂ ਵਾ, ਭੈਣਾ ਭੈਣਾ ਬਣ ਕੇ ਰਹਿਣ। ਇਹ ਨਾ ਹੋਵੇ ਵੀ ਕੱਲ੍ਹ ਨੂੰ ਸਾਡੇ ਘਰ ਦਾ ਤਮਾਸ਼ਾ ਲੱਗੇ ਅਤੇ ਲੋਕ ਵੇਖਣ, ਇਹ ਨਹੀਂ ਜੀ ਮੈਨੂੰ ਚੰਗਾ ਲੱਗਦਾ। ਨਹੀਂ ਰਮਨ, ਜਦੋਂ ਜ਼ਿੰਮੇਵਾਰੀ ਸਿਰ 'ਤੇ ਪੈ ਜਾਂਦੀਆਂ ਨੇ ਨਾ, ਤਾਂ ਸਾਰਾ ਕੁਝ ਚੰਗਾ ਹੀ ਹੋ ਜਾਂਦਾ, ਚੰਗੀਆਂ ਬਣ ਜਾਂਦੀਆਂ ਹੁੰਦੀਆਂ ਨੇ। ਹੁਣ ਤੈਨੂੰ ਦੱਸ, ਉਹਦੇ ਵੱਲੋਂ ਕੋਈ ਹੈਗੀ ਸ਼ਿਕਾਇਤ? ਨਹੀਂ ਨਹੀਂ, ਵੱਡੀ ਤਾਂ ਬੜੀ ਚੰਗੀ ਆ, ਉਸੇ ਵੇਲੇ ਆਖੇ ਲੱਗਦੀ ਆ, ਕਦੀ ਮੈਨੂੰ ਜਵਾਬ ਨਹੀਂ ਦਿੱਤਾ ਅੱਜ ਤੱਕ ਉਹਨੇ। ਤੇ ਇਹ ਦੱਸ, ਮੈਂ ਮਾੜਾ ਕਰਾਉਂਗੀ ਭਲਾ? ਨਹੀਂ ਨਹੀਂ, ਮਾੜਾ ਨਹੀਂ ਤੁਸੀਂ ਕਰਾਉਣਾ, ਮੈਂ ਤਾਂ ਵੈਸੇ ਹੀ ਗੱਲ ਕੀਤੀ ਆ ਵੀ ਕੁੜੀ ਚੰਗੀ ਹੋਵੇ, ਤੁਸੀਂ ਪਹਿਲਾਂ ਨਾ ਗੱਲ ਕਰ ਲਿਓ ਅਗਲਿਆਂ ਨਾਲ। ਚੱਲ ਗੱਲ ਤਾਂ ਮੈਂ ਕਰ ਲੂੰਗੀ, ਮੈਂ ਤਾਂ ਇਹ ਕਹਿਣ ਡਈ ਹਾਂ ਵੀ ਛੁੱਟੀ ਇਹ ਆਇਆ ਆ, ਤੇ ਗੱਲਬਾਤ ਮੇਰਾ ਇਰਾਦਾ
ਤੁਸੀਂ ਰਹਿਣਾ ਹੀ ਆ, ਤੁਹਾਡੇ ਹੁੰਦਿਆਂ ਹੀ ਸਲਾਹ ਕਰਕੇ ਤੁਹਾਨੂੰ ਦੱਸ ਦੇਣਾ ਵਾ। ਚੱਲ ਇਹ ਵੀ ਗੱਲ ਚੰਗੀ ਆ, ਸੋ ਮੈਂ ਅਜੇ ਇੱਥੇ ਹੀ ਹਾਂ। ਚਲੋ ਮੈਂ ਵੀ ਨਾ ਚੌਂਕੇ ਦੀ ਸਫਾਈ ਕਰ ਲਾਂ, ਗਰਮੀਆਂ ਦੇ ਵਿੱਚ ਨਾ ਗੈਸ 'ਤੇ ਸਾਰਾ ਕੰਮ ਕਰ ਲਈਦਾ, ਹੁਣ ਗਾੜੀ ਸਿਆਲ ਆਉਣ ਡਿਆ ਵਾ, ਅਤੇ ਮੈਂ ਹਾਂ ਵੀ ਇੱਥੇ ਚੌਂਕੇ ਦੀ ਸਫਾਈ ਕਰੀਏ, ਸਾਗ ਸੂਗ ਵਾਹਵਾ ਬਣਾ ਲਈਦਾ ਵਾ, ਨਾਲੇ ਲਾਗੇ ਬਹਿ ਜਾਈਦਾ ਘੜੀ। ਅੱਗ ਦਾ ਨਾ ਬੜਾ ਨਿੱਘ ਰਹਿੰਦਾ, ਗੈਸ 'ਤੇ ਨਾ ਉਹ ਛੂੰ ਛੜਕ ਹੋ ਜਾਂਦਾ ਝੱਟ ਕੰਮ ਕਰ ਲਈਦਾ। ਸਹੀ ਗੱਲ ਵਾ ਤੁਹਾਡੀ, ਇਹ ਆ ਵੀ ਚੱਲ ਘੜੀ ਸਾਰਾ ਟੱਬਰ ਬਹਿ ਜਾਂਦਾ ਲਾਗੇ ਚੁੱਲ੍ਹੇ ਲਾਗੇ। ਜੇ ਕੋਈ ਕੰਮ ਹੈਗਾ ਤਾਂ ਮੈਂ ਕਰਾਵਾਂ ਨਾਲ। ਨਹੀਂ ਨਹੀਂ ਜੋਬਣ, ਬਸ ਹੋ ਗਿਆ ਕੰਮ, ਪੱਠੇ ਪਾ ਤੇ ਆ, ਵਿਹਲੇ ਹੁੰਦੇ। ਠੀਕ ਹੈ ਠੀਕ ਆ ਯਾਰ, ਮੈਂ ਸੋਚਣ ਡਿਆ ਵੀ ਉਹ ਜਿਹੜਾ ਥਾਂ ਵਾ ਉਹ ਐਵੇਂ ਦੋ ਵੱਛੇ ਬੰਨੇ ਉੱਥੇ, ਅਤੇ ਉਹਨੂੰ ਗੋਡ ਗਾੜ ਕੇ ਨਾ ਅਤੇ ਐਰਕੀ ਸਬਜ਼ੀ ਲਾਉਂਦੇ, ਜਦੋਂ ਮੈਂ ਛੁੱਟੀਆਂ ਆਇਆ ਨਾ ਐਰਕੀ ਕੰਮ ਕਰਨਾ ਜ਼ਰੂਰ ਹੈ। ਉਹ ਜੋਬਣ ਮਹੀਨਾ ਕੁ ਛੁੱਟੀ ਹੈ ਤੇਰੀ, ਕੱਟ ਕੇ ਨਾ ਤੂੰ ਵਾਪਸ ਜਾ, ਤੂੰ ਬੀਜ ਜਾਣਾ ਵਾ ਅਤੇ ਬਾਅਦ 'ਚ ਘਾਹ ਮੈਨੂੰ ਵੱਢਣਾ ਪੈਣਾ। ਉਹ ਚੱਲ ਕੋਈ ਗੱਲ ਨਹੀਂ, ਘਰ ਦੀ ਸਬਜ਼ੀ ਹੋ ਜੂਗੀ ਤਾਂ ਮਾੜਾ ਵਾ। ਉਹ ਕੋਈ ਗੱਲ ਨਹੀਂ, ਸਬਜ਼ੀਆਂ ਲਾਈਆਂ ਉੱਧਰ ਹੋਵੇ। ਮੈਂ ਤਾਂ ਕਹਿ ਰਿਹਾ ਮੈਂ ਸਗੋਂ ਇੱਥੇ ਔਰਲਾ ਥਾਂ ਵੀ ਕਿੰਨਾ ਵਿਹਲਾ ਵਾ, ਉਹ ਇੱਥੇ ਡੰਗਰ ਬੰਨ ਲਈ ਦੇ ਆ। ਚੱਲ ਕੋਈ ਗੱਲ ਨਹੀਂ, ਕਰੋ ਜਿੱਦਾਂ ਮਰਜ਼ੀ। ਉਹ ਮੈਂ ਯਾਰ ਮਹੀਨੇ ਦੀ ਛੁੱਟੀਆਂ ਆਇਆ ਵਾਂ ਅਤੇ ਮੰਮੀ ਹੁਣੇ ਹੋਰ ਹੀ ਕੰਮ ਪਾ ਕੇ ਬਹਿ ਗਏ, ਇੱਧਰ ਵਿਆਹ ਕਰਦੀ ਹੈ ਉਹ ਮਾਸੀ ਆਏ ਆ, ਉਹ ਵੀ ਇਹੋ ਹੀ ਗੱਲਾਂ। ਅਤੇ ਜੋ ਹੁਣ ਵਿਆਹ ਕਰਨਾ ਹੀ ਪੈਣਾ, ਹੁਣ ਉਹ ਵਿਆਹ ਤਾਂ ਕਰਨਾ ਤਾਂ ਘਰ ਕੁੱਲਾ ਨਹੀਂ ਪਾਉਣਾ। ਉਹ ਘਰ ਕੁੱਲਾ ਪੈ ਜੂਗਾ, ਕੋਈ ਗੱਲ ਨਹੀਂ, ਫੌਜੀ ਬੰਦਾ ਤੂੰ, ਰਿਸ਼ਤੇ ਵਾਧੂ ਆਉਣੇ। ਉਹ ਰਿਸ਼ਤੇ ਤਾਂ ਵਾਧੂ ਆ ਪਰ ਘਰ ਨਹੀਂ ਨਾ ਵਾਧੂ ਹੈਗੇ, ਘਰ ਤਾਂ ਉਹਨਾਂ ਕੀ ਆ। ਮੈਂ ਸੋਚ ਰਿਹਾ ਸੀਗਾ ਵੀ ਕਿਸੇ ਦਿਨ ਸਲਾਹ ਕਰਕੇ ਨਾ ਬੈਠੋ, ਸਲਾਹ ਕਰਕੇ ਜਿੰਨੇ ਘਰ ਇਹ ਰੱਖਣਾ ਵਾ ਉਹ ਇੱਥੇ ਰਹਿ ਜੇ ਅਤੇ ਜਿੰਨੇ ਨਵਾਂ ਪਾਉਣਾ ਨਵਾਂ ਪਾਲੇ। ਹੁਣ ਤਾਂ ਭਾਅ ਜੀ ਸਾਡਾ ਬੋਲਚਾਲ ਹੈਗਾ, ਅਤੇ ਜੇ ਇਹੋ ਜਿਹੇ ਵੱਖ ਹੋ ਨਵੇਂ ਕੀ ਥੋੜ੍ਹਿਆ ਵਾ, ਵੀ ਜੇ ਪੱਕਾ ਹੀ ਵੱਖ ਹੋ ਗਏ ਹੈ ਕਿ ਨਹੀਂ। ਉਹ ਨਹੀਂ ਨਹੀਂ ਜੋਬਣ, ਤੇਰੀ ਜਿੱਦਾਂ ਮਰਜ਼ੀ ਨਾ ਤੂੰ ਉੱਦਾਂ ਕਰ ਲਾ, ਜੇ ਤੂੰ ਆਹ ਘਰ ਰੱਖਣਾ ਹੋਊਗਾ ਇਹ ਵੀ ਠੀਕ ਆ, ਆਹ ਤਾਂ ਪੈਲੀ ਆ ਆਹਮੋ ਸਾਹਮਣੇ ਘਰ ਹੋਣੇ। ਆਹੋ ਨਾਲੇ ਆਹ ਗਲੀ ਦਾ ਤਾਂ ਫਰਕ ਵਾ ਸਾਰਾ, ਆਹ ਤਾਂ ਆਹਮੋ ਸਾਹਮਣੇ ਘਰ ਵਾ, ਹੈ ਨਾ, ਲੱਗ ਲੱਗਿਆ ਆਪਾਂ ਰਹਿਣਾ ਵਾ। ਮੇਰਾ ਵੀ ਇਰਾਦਾ ਸੀਗਾ, ਮੈਂ ਚੱਲ ਕੋਈ ਨਹੀਂ ਡੈਣਾ ਸਲਾਹ ਕਰੂੰਗਾ। ਤੂੰ ਵੇਖ ਲਾ ਜੇ ਤੂੰ ਘਰ ਪਹਿਲਾਂ ਪਾਉਣਾ ਵਾ, ਮੈਂ ਕਹਿੰਦਾ ਵਿਆਹ ਕਰ ਲਈਏ ਪਹਿਲਾਂ। ਉਹ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਨਹੀਂ ਆਪਣੇ ਹਿਸਾਬ ਨਾਲ ਵਿਆਹ ਕਰ ਲਈਏ ਪਹਿਲਾਂ, ਘਰ ਪੈਂਦਾ ਰਹੂਗਾ। ਹਾਂ ਹਾਂ ਬਲਜੀਤ, ਮੈਂ ਕਰਕੇ ਨਾ ਜੋਬਨ ਦੀ ਮੰਮੀ ਨਾਲ ਸਲਾਹ ਅਤੇ ਤੈਨੂੰ ਮੈਂ ਦੱਸ ਦਿੰਦਾ ਵਾ ਇਹ ਰਿਸ਼ਤਾ ਕਰਨਾ ਕਿ ਨਹੀਂ ਕਰਨਾ। ਅਜੇ ਮਹੀਨੇ ਦੀ ਹੈਗੀ ਹੈ ਛੁੱਟੀ ਉਹਦੀ। ਕੋਈ ਗੱਲ ਨਹੀਂ ਯਾਰ, ਮੈਂ ਅੱਜ ਹੀ ਕਰਕੇ ਨਾ ਗੱਲ ਅਤੇ ਤੈਨੂੰ ਫੋਨ ਕਰ ਦਿੰਦਾ ਵਾ ਕੀ ਕਹਿੰਦੀ ਆ ਉਹ। ਹਾਂ ਠੀਕ ਆ, ਓਕੇ। ਚਲੋ ਯਾਰ ਮੇਰਾ ਇਰਾਦਾ ਵਾ ਕਰਕੇ ਨਾ ਰਮਨ ਨਾਲ ਸਲਾਹ, ਤਾਂ ਉਹਨੂੰ ਦੱਸ ਹੀ ਦਿੰਦਾ ਵੀ ਇੱਦਾਂ ਬਲਜੀਤ ਡਿਆ ਰਿਸ਼ਤਾ ਕਰਾਉਣ ਅਤੇ ਕਿੱਦਾਂ ਕਰਨੀ ਆ, ਕਰਦਾ ਉਹਦੇ ਨਾਲ ਸਲਾਹ ਫਿਰ ਮੈਂ। ਡੈਡੀ ਨਾਲ ਕਰਕੇ ਨਾ ਸਲਾਹ ਅਤੇ ਫਿਰ ਕਰ ਲਾਂਗੇ, ਜਿੱਦਾਂ ਵੀ ਕਰਨਾ ਹੈਗਾ ਨਾ ਉਸ ਹਿਸਾਬ ਨਾਲ ਕਰ ਲਾਂਗੇ। ਕੋਈ ਗੱਲ ਨਹੀਂ, ਸਲਾਹ ਕਰੀ ਜਾਂਦੇ ਦੋਵੇਂ ਭਰਾ ਭਰਾ। ਸਲਾਹ ਕਦੀ ਕਰਨ ਦੀ ਉੱਦਾਂ ਹੀ ਆ, ਘਰ ਦਾ ਹੀ ਡਏ ਹਾਂ ਸੋਚਣਾ। ਅੱਛਾ, ਅਤੇ ਘਰ 'ਤੇ ਗਾਂਹ ਪਾਉਣਾ ਹੀ ਪੈਣਾ ਕੋਈ ਇੱਕ ਅੱਧਾ। ਨਹੀਂ ਪਾਉਣਾ ਤਾਂ ਪੈਣਾ, ਉਹਦੇ ਬਾਰੇ ਡਏ ਹਾਂ ਕਰਨ ਵੀ ਚਲੋ ਹੁਣ ਭਲੀ ਭਾਂਤ ਜਿਹੜਾ ਕੰਮ ਕਰਨਾ ਹੈ ਨਾ। ਠੀਕ ਆ, ਗੱਲਬਾਤ ਸਾਡੀ ਚੱਲਦੀ ਹੈ ਨਾ। ਬਿਲਕੁਲ, ਚਲੋ ਮੁੜ ਕੇ ਇਹੋ ਜਿਹਾ ਵੱਖ ਵੀ ਨਹੀਂ ਹੋਣਾ ਵੀ ਜਿਹੜਾ ਪੱਕੇ ਵੱਖ ਹੋ ਜਾਈਏ। ਉਹ ਨਹੀਂ ਨਹੀਂ, ਹੈ ਨਾ, ਉਹ ਜਨਾਨੀਆਂ ਪੁੱਤ ਰੋਟੀ ਪਾਣੀ ਤੁਹਾਡਾ ਹੁੰਦੀਆਂ, ਉਦਾਂ ਤਾਂ ਕੋਈ ਗੱਲ ਹੀ ਨਹੀਂ ਆ। ਉਹਦਾ ਗੱਲ ਹੀ ਕੋਈ ਨਹੀਂ। ਮੈਂ ਰੈਡੀ ਕਹਿਣ ਡਿਆ ਸੀ ਇੱਥੇ ਪਾ ਦਾਂਗੇ ਇੱਕ ਘਰ। ਚੱਲ ਇੱਦਾਂ ਕਰ ਲਓ, ਹੈ ਨਾ, ਅੰਮ੍ਰਿਤ ਸਾਹਮਣੇ ਹੋ ਜਾਣਗੇ। ਹਾਂ ਕਿ ਨਹੀਂ? ਨਹੀਂ ਵਧੀਆ ਵਧੀਆ, ਕਿ ਉਹ ਪੁੱਤ ਬਲਜੀਤ ਨਹੀਂ ਮੇਰਾ ਦੋਸਤ। ਹਾਂਜੀ, ਉਹਦਾ ਯਾਰ ਫੋਨ ਆਉਣ ਡਿਆ ਸੀ ਅਤੇ ਉਹ ਕਹਿਣ ਡਿਆ ਸੀ ਵੀ ਜਿਹੜਾ ਤੁਹਾਡਾ ਮੁੰਡਾ ਫੌਜੀ ਅਸੀਂ ਰਿਸ਼ਤਾ ਕਰਾਉਣਾ। ਉਹ ਡੈਡੀ ਮਹੀਨਾ ਇੱਕ ਦੀ ਮੈਂ ਛੁੱਟੀਆਂ ਆਇਆ ਵਾਂ, ਉਹ ਪਹਿਲਾਂ ਮਾਸੀ ਮੇਰੇ ਦੁਆਲੇ ਹੋ ਗਏ, ਹੁਣ ਤੁਸੀਂ ਆਹ ਗੱਲਾਂ। ਡੈਡੀ ਮੈਂ ਵੀ ਉਹ ਗੱਲ ਕਹਿਣ ਡਿਆ, ਉਹਨੂੰ ਦੱਸੀ ਗੱਲ ਮੈਂ ਵੀ ਜੋ ਬੰਦੀ ਮੰਮੀ ਨਾਲ ਕਰਕੇ ਸਲਾਹ ਤਾਂ ਫਿਰ ਮੈਂ ਤੁਹਾਨੂੰ ਦੱਸਣਾ ਵਾਂ। ਚੱਲ ਵੇਖ ਲਓ, ਕਰ ਲਓ ਸਲਾਹ ਫਿਰ, ਹੈਂ, ਵੇਖ ਲਓ ਜਿੱਦਾਂ ਸਾਰਿਆਂ ਨੇ ਬਹਿ ਕੇ ਸਲਾਹ ਕਰ ਲੈਂਦੇ ਆ। ਮੈਂ ਯਾਰ ਮਹੀਨਾ ਹੈਗੀ ਹੈ ਛੁੱਟੀ, ਅਜੇ ਕੋਈ ਗੱਲ ਨਹੀਂ ਇੱਦਾਂ ਦੀ, ਬਹਿ ਕੇ ਸਾਰੇ ਸਲਾਹ ਕਰ ਲੈਂਦੇ ਆ। ਚਲੋ ਕੋਈ ਗੱਲ ਨਹੀਂ, ਚਲੋ ਫਿਰ ਬਹਿ ਕੇ ਕਰੀਏ ਸਲਾਹ ਫਿਰ। ਕੀ ਕਰੋ ਕਰੋ ਤੁਸੀਂ ਮਾ ਕੇ। ਭਾਅ ਜੀ ਹੁਣੀ ਉੱਦਾਂ ਠੀਕ ਹੀ ਕਹਿਣ ਡੇ ਸੀ, ਇੱਦਾਂ ਕਰਨਾ ਵਾ, ਰੁਪਿੰਦਰ ਨਾਲ ਗੱਲ ਕਰਨਾ ਵਾ। ਚੱਲ ਆਪੇ ਜੋਤ ਨਾਲ ਕਰ ਲਊਗੀ, ਮੈਂ ਸਿੱਧਾ ਕੀ ਕਹਿਣਾ ਜੋਤ ਨੂੰ ਹੁਣ। ਰੁਪਿੰਦਰ ਉਹ ਆ ਗੱਲ ਸੁਣੀ ਆਣ ਕੇ। ਆ ਗਈ ਜੇ। ਹਾਂਜੀ, ਆਵਾਜ਼ਾਂ ਦੇਣ ਦੇ। ਉਹ ਆਵਾਜ਼ਾਂ ਦੇ ਮੈਂ ਤਾਂ ਦੇਣ ਡਿਆ ਸੀ, ਗੱਲ ਕਰਨੀ ਸੀ ਤੇਰੇ ਨਾਲ ਇੱਕ। ਗੱਲ ਕਰਨੀ ਸੀ, ਦੱਸੋ ਕਿਹੜੀ? ਉਹ ਬਲਜੀਤ ਨਹੀਂ ਆ ਜਿਹੜਾ ਉਦੋਂ ਆਇਆ ਰਿਸ਼ਤੇ ਬਾਰੇ? ਅੱਛਾ ਅੱਛਾ ਅੱਛਾ, ਠੀਕ ਆ। ਤੇ ਉਹ ਨਾ ਜਾਏ ਸੀ। ਕੀ ਕਹਿੰਦੇ? ਤੇ ਉਹ ਕਹਿਣ ਡੇ ਵੀ ਜਿਹੜਾ ਰਿਸ਼ਤਾ ਤੁਹਾਨੂੰ ਦੱਸਿਆ ਵਾ ਨਾ, ਮੁੰਡਾ ਵਾ ਫੌਜੀ। ਅੱਛਾ, ਤੇ ਇਹ ਵੀ 4 ਕਿੱਲੇ ਪੈਲੀ ਦੇ ਵੀ ਹੈਗੇ ਆ। ਠੀਕ ਆ। ਤੇ ਘਰ ਘੁਰ ਪਾਉਣਾ ਲਾ, ਅਜੇ 2 ਸਾਲ ਹੀ ਹੋਏ ਅਜੇ ਫੌਜ 'ਚ ਹੋਏ ਉਹਨੂੰ। ਅੱਛਾ, ਤੇ ਆਪੇ ਕੋਈ ਨਹੀਂ ਪਾ ਲੈਣਗੇ। ਤੇ ਇਹ ਵੀ ਹੈ ਵੈਸ਼ਨੂੰ ਆ। ਚਲੋ ਵਧੀਆ ਆ, ਜੇ ਵੈਸ਼ਨੂੰ ਆ ਤੇ ਵੈਸ਼ਨੂੰ ਤੋਂ ਲੱਭਦੇ ਨਹੀਂ ਅੱਜ ਕੱਲ੍ਹ। ਮੈਂ ਤੇ ਇਹ ਕਹਿਣ ਡਿਆ ਵੀ ਜੋਤ ਨਾਲ ਗੱਲ ਕਰ ਤੂੰ ਵੀ ਉਹ ਕਹਿੰਦੀ ਆ। ਪਤਾ ਨਾ ਗੱਲ ਕੀ ਆ, ਵੇਖੋ ਘਰ ਭਾਵੇਂ ਮਾੜਾ ਵੀ ਹੋਵੇ ਪਰ ਇਹ ਆ ਕਿ ਮੁੰਡਾ ਖਾਣ ਪੀਣ ਵਾਲਾ ਨਾ ਨਾ ਹੋਵੇ ਤੇ ਸਭ ਕੁਝ ਮੁੰਡਾ ਬਣਾ ਲੈਂਦਾ ਆ। ਜੇ ਪਹਿਲਾਂ ਹੀ ਖਾਂਦਾ ਪੀਂਦਾ ਹੋਇਆ ਤਾਂ ਉਹਨੇ ਤਾਂ ਫਿਰ ਜਿਹੜਾ ਬਣਿਆ ਆ
ਮੈਂ ਤੇ ਜੋਤ ਨਾਲ ਗੱਲ ਕਰਨੀ ਨਹੀਂ ਆ ਤੇ ਮੈਂ ਨਾ ਉਹਨੂੰ ਘੱਲਣਾ ਵਾ ਬਾਹਰੋਂ ਤੇ ਇੱਥੇ ਗੱਲ ਕਰ ਲਾ ਉਹਨਾਂ ਕੋਈ ਗੱਲ ਨਹੀਂ ਮੈਂ ਹੀ ਪੁੱਛ ਲੈਂਦੀ ਹਾਂ ਆਹ ਪੁੱਛ ਕੇ ਤੇ ਫਿਰ ਮੈਂ ਦੱਸੀ ਕੀ ਜਾਂਦੀ ਹੈ ਭਲਾ ਕੋਈ ਨਹੀਂ ਕਰਕੇ ਗੱਲ ਤੇ ਫਿਰ ਕੋਈ ਨਹੀਂ ਤੁਹਾਨੂੰ ਮੈਂ ਦੱਸੂੰਗੀ ਮੈਂ ਘੱਲ ਲਾ ਉਹਨੂੰ ਹੈ ਠੀਕ ਚੱਲ ਵਧੀਆ ਵਾ ਕੁੜੀ ਦਾ ਵਿਆਹ ਹੋ ਜਾਊਗਾ ਨਾ ਤੇ ਹੋਰ ਕੀ ਚਾਹੀਦਾ ਵਾ ਨਾਲੇ ਘਰ ਬਾਰ ਵੀ ਕਹਿੰਦੇ ਵਧੀਆ ਆ ਤੇ ਸਭ ਤੋਂ ਮੇਨ ਗੱਲ ਤਾਂ ਹੁੰਦੀ ਆ ਮੁੰਡੇ ਦੀ ਜਿਹਨਾਂ ਸਾਰੀ ਜ਼ਿੰਦਗੀ ਕੱਟਣੀ ਆ ਉਹਨੇ ਬਸ ਉਹ ਵਧੀਆ ਵਾ ਨਾ ਆਈ ਨਹੀਂ ਆ ਜੋਤ ਹਾਲੇ ਤੱਕ ਹਾਂਜੀ ਭਾਬੀ ਬੁਲਾਉਂਦੇ ਸੀ ਜੋਤ ਬੁਲਾਉਣਾ ਤੈਨੂੰ ਮੈਂ ਕੀ ਆ ਮੇਰੀ ਸੁਣ ਗੱਲ ਹਾਂਜੀ ਤੇਰੇ ਵਾਸਤੇ ਆਉਂਦਿਆ ਵਾ ਰਿਸ਼ਤਾ ਇੱਕ ਅੱਛਾ ਮੁੰਡਾ ਵਾ ਫੌਜੀ ਅਤੇ ਘਰ ਬਾਰ ਵੀ ਕਹਿੰਦੇ ਵਧੀਆ ਬਣਿਆ ਵਾ ਅਤੇ ਵੀਰ ਤੇਰੇ ਆਖਦੇ ਇਹ ਕਿ ਮੈਂ ਨਹੀਂ ਕਰਨੀ ਗੱਲ ਜੋਤ ਨਾ ਅਤੇ ਤੂੰ ਕਰਕੇ ਤੇ ਮੈਨੂੰ ਦੱਸ ਤੇ ਹੁਣ ਤੂੰ ਦੱਸ ਦੇ ਵੀ ਕਿੱਦਾਂ ਆ ਠੀਕ ਆ ਕਿ ਨਹੀਂ ਕੋਈ ਨਹੀਂ ਭਾਬੀ ਜੀ ਵੇਖ ਲਓ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਆ ਤੁਸੀਂ ਕਰਨਾ ਆ ਤੁਹਾਨੂੰ ਵੀ ਪਤਾ ਨਹੀਂ ਬਹੂ ਕਰਨਾ ਤਾਂ ਹੈਗਾ ਵਾ ਆਪਾਂ ਹੀ ਪਤਾ ਵਾ ਵੀ ਅਸੀਂ ਕਰਨਾ ਵਾ ਪਰ ਫਿਰ ਵੀ ਤੇਰੀ ਜ਼ਿੰਦਗੀ ਦਾ ਸਵਾਲ ਵਾ ਇਹਦਾ ਫੈਸਲਾ ਤੂੰ ਲੈਣਾ ਆ ਵੀ ਤੈਨੂੰ ਫੌਜੀ ਮੁੰਡਾ ਪਸੰਦ ਵਾ ਕਿ ਜਾਂ ਕੋਈ ਬਾਹਰ ਅੰਦਰ ਵਾਲਾ ਪਸੰਦ ਵਾ ਤੂੰ ਸਾਨੂੰ ਦੱਸ ਦੇ ਬੇਝਿਜਕੋ ਕੇ ਦੱਸ ਵੇਖ ਬਾਊ ਜੇ ਤਾਂ ਮੰਮੀ ਡੈਡੀ ਹੁੰਦੇ ਤੇ ਫਿਰ ਤਾਂ ਸਾਰੀ ਗੱਲ ਕਰਨੀ ਸੀ ਉਹਨਾਂ ਨੇ ਤੇਰੇ ਨਾਲ ਤੇ ਹੁਣ ਉਹਨਾਂ ਦੀ ਥਾਂ 'ਤੇ ਹੈਗੀ ਹਾਂ ਮੈਂ ਅਤੇ ਚਾਹੀ ਤੇਰਾ ਵੀਰ ਅਤੇ ਤੂੰ ਸਾਨੂੰ ਸਾਰੀ ਗੱਲ ਦੱਸ ਦੇ ਜੋ ਵੀ ਤੇਰੇ ਮਨ ਦੇ ਵਿੱਚ ਹੈਗਾ ਆ ਨਹੀਂ ਨਹੀਂ ਭਾਬੀ ਜੀ ਤੁਸੀਂ ਜੋ ਵੀ ਕਰੋਗੇ ਉਹ ਚੰਗਾ ਹੀ ਕਰੋਗੇ ਹੁਣ ਤੱਕ ਕਿਹੜਾ ਕੋਈ ਤੁਸੀਂ ਮਾੜਾ ਕੰਮ ਕੀਤਾ ਮੇਰੇ ਵਾਸਤੇ ਅੱਗੇ ਵੀ ਤੁਸੀਂ ਵਧੀਆ ਹੀ ਕਰਨਾ ਵਾ ਤੁਸੀਂ ਜਿੱਦਾਂ ਕਰੋਗੇ ਮੈਨੂੰ ਉੱਦਾਂ ਹੀ ਮਨਜ਼ੂਰ ਆ ਨਹੀਂ ਨਹੀਂ ਬਹੂ ਕਰਨਾ ਤਾਂ ਆਪਾਂ ਹੀ ਹਾਂ ਪਰ ਫਿਰ ਵੀ ਇੱਕ ਵਾਰ ਆਪਣੇ ਮਨ ਨਾਲ ਸਲਾਹ ਕਰਕੇ ਨਾ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਅਤੇ ਫਿਰ ਸਾਨੂੰ ਫੈਸਲਾ ਦੱਸੀ ਕੋਈ ਸਾਨੂੰ ਕਾਹਲੀ ਨਹੀਂ ਪਈ ਵੀ ਨਹੀਂ ਨਹੀਂ ਭਾਬੀ ਜੀ ਮੇਰੇ ਮਨ ਨਾਲ ਕੋਈ ਨਹੀਂ ਸਲਾਹ ਹੈਗੀ ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਵਾ ਨਾ ਤੁਸੀਂ ਉੱਦਾਂ ਹੀ ਕਰ ਲਓ ਚੱਲ ਠੀਕ ਆ ਫਿਰ ਮੈਂ ਇੱਦਾਂ ਕਰਦੀ ਹਾਂ ਤੇਰੇ ਵੀਰ ਨਾਲ ਗੱਲ ਕਰ ਲਾਂ ਫਿਰ ਹਾਂਜੀ ਕੋਈ ਨਹੀਂ ਤੁਸੀਂ ਕਰ ਲਓ ਚੱਲ ਕੋਈ ਨਹੀਂ ਮੈਂ ਦੱਸਦੀ ਹਾਂ ਉਹਨਾਂ ਨੂੰ ਹਾਂਜੀ ਅਤੇ ਫਿਰ ਵੀ ਜੇ ਕੋਈ ਮਨ 'ਚ ਕੋਈ ਗੱਲ ਆਊਗੀ ਨਾ ਤਾਂ ਦੱਸ ਦੇਈਂ ਮੈਨੂੰ ਨਹੀਂ ਨਹੀਂ ਕੋਈ ਨਹੀਂ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਠੀਕ ਲੱਗਦਾ ਉੱਦਾਂ ਹੀ ਕਰ ਲਓ ਚੱਲ ਠੀਕ